बिस्मिल्लाहिर्रहमानिर्रहीम अस्सलामु अलैकुम वेख रहे हो तुसी अपना करनाणा चैनल ते मैं तुहाडा मेज़बान हाजी अरफाज भरावां वास्ते रोजाना दी नवीं दी नवीं वीडियो ला के आवीदा इंशाल्लाह उम्मीद करना कि वीडियो तुहाडे पसंद आउंदी है लाइक भी करदे हो शेयर भी करदे हो सब तो पहला अपने चैनल नूं करना सबसक्राइब तो बैल आइकन का बटन जरूर दबाना ताकि साडी नवीं वीडियो जिहड़ी है तुहाडे तक आसानी पहुँच सके वीडियो इस तरह जी बना लगा अज वारे जुमेरात ते ऐतवार दा वार है मदसर साहब लखो अज जुमेरात दी वीडियो है जुमेरात जरा सारे भरावां नूं पता है कि डंगर शकीनी शौकिया डंगर पांदा है और डंगर मेरे नाल खड़े है दिसदा भी होना तुहानू पिया माशाल्लाह जी शौक गुजर को पूछ लें जी मेहनत है गुजर की शौक करांदा है बाकी नसीब अगों अपने भरा दे इहदे भी नसीब लैण वालिआं दे भी नसीब शौक करा सकदा है और वो सामने डंगर दिसदा पिया इंशाल्लाह डंगर के उत्ते जाके फिर मजीद गलबात करांगे बाकी अज वार है जुमेरात तारीख बनती है भी 12 अपना 12-13 है अज 12 ही है ना 12 तरीक है जी वार जुमेरात का दिहाड़े दो रह गया कत्ते कत्ते मगर भी चढ़ने वाला 14 में चढ़ते हैं ना मगर अल्लाह पाक खैर करे जी शौक जो है ना पूछ लेना मैं को डंगर जो कितने कोई नहीं 4 नहीं 5 नहीं विकन वाले 6 नहीं गलबात जी सारी बाकी अल्हम्दुलिल्लाह मेरे खब्बे पास डंगर बजे है दिसदा पिया अगों होर उसकी अगे फिर अगे वेख लें गलबात सारी गुजर साहब आओ हाँ शुरू करिए जी वीडियो ये की मोहम्मद से वफा तूने तो हम तेरे हैं ये जहां चीज है क्या लोहो कलम तेरे हैं बाकी गलबात जी भरावां दे सामने आ जाती है जी भी हुई अल्हम्दुलिल्लाह आओ जी गुजर साहब अस्सलाम वालेकुम जी वालेकुम सलाम हाँ जी गुजर साहब अल्हम्दुलिल्लाह साहब ठीक हो गुजरा गल है भाई मूँह की शामिल जरा गलत हो जाती मैं भी वेखना पाया भरा भी वेखन दे अल्लाह पाक तेन खुश रखे नसीब लैने नहीं अपने तो जिन्हें भरावान ने खेल दिनिया ने उन्हें भी अपने नसीब लैने ना किसी धक्के ना पा के देनी है ना ना खुशी दे सौदे खुशी दे माशाल्लाह यार देखो जी शौकी है ना एक दूजे की विवाद दे पता लग गया ਅਜਾ ਇਹ ਨਾ ਕੀ ਕੇ ਕਿਸ਼ਾਮ ਦੇ ਇਹ ਪਤਾ ਲੱਗ ਗਿਆ ਸ਼ੌਕ ਕਰਾ ਸਕਦੇ ਬਾਕੀ ਅਗਲੀ ਗੱਲ ਜਿਹੜੀ ਉਹ ਮੇਰੇ ਅੱਲਾ ਕੋਲੇ ਚਲੋ ਤੁਹਾਡੀ ਮਿਹਰਬਾਨੀ ਮਾਨੀ ਨਹੀਂ ਮਿਹਰਬਾਨੀ ਵੀ ਆਇਆ ਤੇ ਨਾਲ ਮਿਹਨਤ ਵੀ ਤੇਰੀ ਆਏ ਮੈਂ ਕਹਿੰਦਾ ਜੇ ਤੂੰ ਵਾਅਦਾ ਕੀਤੇ ਆ ਭਰਾਵਾਂ ਨਾਲ ਵੇ ਗਾਵਾਂ ਦਾ ਸ਼ੌਕ ਕਰਾਣੇ ਜ਼ਿੰਮੇਦਾਰ ਬਸ ਗੱਲ ਅਸੀਂ ਕਰਾਂ ਜੀ ਮਿਹਰਬਾਨੀ ਮਿਹਰਬਾਨੀ ਜਿੰਨਾ ਚਿਰ ਜ਼ਿੰਦਗੀ ਦੇਖੋ ਜੀ ਮਿਹਰਬਾਨੀ ਤੇਰੀ ਇਸ ਗੱਲੇ ਮੈਂ ਇਹ ਨਹੀਂ ਆਦਾ ਮੈਂ ਇਕੱਲੇ ਦਾ ਹੀ ਹੈ ਤੇਰਾ ਵੀ ਨਾਲ ਹੀ ਹੈ ਲੇਕਿਨ ਇਹ ਕਿ ਭਰਾ ਜਿਹੜੇ ਨੇ ਨਾ ਅਜ ਸਾਹਿਬ ਪਹਿਲਾਂ ਤੁਸੀਂ ਜੀ ਵੇਖੋ ਠੀਕ ਹੈ ਤੁਹਾਡੇ ਸਿਰ ਤੇ ਹੀ ਅਸੀਂ ਇੱਥੇ ਪਹੁੰਚੇ ਹਾਂ ਜੀ ਕਿਉਂ ਪਹਿਲਾਂ ਅਸੀਂ ਤੁਹਾਨੂੰ ਪਤਾ ਮੰਡੀਆਂ 'ਚ ਮਾਲ ਵੇਚਦੇ ਹੁੰਦੇ ਜਾ ਜਾ ਅਲਹਮਦੁਲਿਲਾ ਅਸੀਂ ਕੰਮ ਠੀਕ ਕਰਨੇ ਆ ਤੇ ਸਾਡਾ ਮਾਲ ਪੂਰਾ ਹੀ ਨਹੀਂ ਪਿਆਉਂਦਾ ਜਾਂ ਮੰਡੀ ਵੱਲ ਜਾਣ ਨਹੀਂ ਨਹੀਂ ਜਾਣ ਹੁੰਦਾ ਬਸ ਜਿਸ ਦਿਨ ਦੇ ਤੁਸੀਂ ਇਸ ਵੇਲੇ ਆਏ ਹੋ ਮੇਰੇ ਕੋਲ ਜਾ ਮੈਂ ਮੰਡੀ ਮਾਲ ਵੇਚਣ ਨਹੀਂ ਮਾਸ਼ਾਅੱਲਾ ਅੱਛੀ ਬਾਤ ਹੈ ਜੀ ਤੇ ਰਿਕਾਰਡ ਇੰਜ ਹੀ ਰੱਖਣਾ ਹੈ ਇੰਜ ਰਹਿੰਦੀ ਦੁਨੀਆ ਇਨਸ਼ਾਅੱਲਾ ਖੈਰ ਕਰ ਜ਼ਿੰਦਗੀ ਰਹੀ ਅੱਛਾ ਹੁਣ ਕਿੰਨੀਆਂ ਵੇਗੀਆਂ ਜੀ ਅੱਜ ਅੱਜ ਸਾਹਿਬ ਗਾਵਾਂ ਆਨੀਆਂ ਜੀ 9 ਜੀ ਇੱਕ ਫਰਮੈਸ਼ੀ ਆਨੀ ਤੇ ਝੋਟੀ ਜੀ ਠੀਕ ਹੈ ਤੇ 9ਾਂ ਵਿੱਚ ਫਰਮੈਸ਼ੀ ਪ੍ਰੋਗਰਾਮ ਹੈ ਜੀ ਅੱਜ ਅੱਛਾ 9ਾਂ ਵਿੱਚ 5 ਜਿਹੜੀਆਂ ਜੀ ਨਾ ਉਹ ਵੇਗੀਆਂ ਨੇ 4 ਬਚਣੀਆਂ ਆ ਵੇਗੀ ਹੈ ਵੱਡੀ ਮਾਸ਼ਾਅੱਲਾ ਉਹ ਵੀ ਵੇਗੀ ਹੈ ਵੱਡੀ ਉਹ ਵੀ ਵੇਗੀ ਅੱਛਾ ਹੁਣ ਰਹਿ ਕਿਹੜੀ ਕਿਹੜੀ ਜੀ ਰਹਿ ਗਈਆਂ ਹੁਣ ਜਿਹੜੀਆਂ ਉਹਨਾਂ ਦਾ ਦੇਖ ਲਾਂ ਚਲੋ ਆਓ ਜੀ ਆ ਗਏ ਸ਼ੁਰੂ ਕਰੋ ਜੀ जर्सी चौकी अख जर्सी चौकी कान ती भी अखती भी पता लगता पिया ठीक है सौ वंगे तो बगैर जो वंगा पाओ या ना पाओ वेरी गुड भाई दुध हो 15 किलो 15 किलो असी दसांगे 14 वेरी गुड ठीक है मगर होवेदा काले रंग दा बच्चा ठीक है जी सुई कदों दी जी नौ दिहाड़े हो गए जी 9 ठीक है 14 किलो बोला सुआ पहला पहला वंगा पाओ ना पाओ ठीक है
ਜੇ ਕਿਸੇ ਭਰਾ ਤੇ ਪਸੰਦ ਆ ਗਈ ਉਹ ਫੋਨ ਕਰਕੇ ਲੈ ਲੈਣਾ ਜਿਹਦੀਆਂ ਨਸੀਬਾਂ ਚ ਹੋਈ ਕੀ ਲੈਣਾ ਹਾਜੀ ਸਾਹਿਬ ਬਿਲਕੁਲ ਫਾਈਨਲ ਰੇਟ ਲਾਉਂਦੇ ਜੇ ਕਿਸੇ ਭਰਾ ਦਾ ਦਿਲ ਕੀਤਾ ਤੇ ਉਹ ਮੰਗ ਲਈ ਠੀਕ ਹੈ ਫਾਈਨਲ ਜਿਹੜੀ 2.5 ਦੀ ਦਿਆਂ 2,05,000 ਦੀ ਵੈਰੀ ਗੁੱਡ ਲਿਆਓ ਜੀ ਗਾਂ ਨੰਬਰ 2 ਔਰ ਕਾਲੀ ਪਰਲੀ ਗਾਂ ਨੰਬਰ 2 ਜਰਸੀ ਫਰੀਦਨ ਦੀ ਪਹਿਲੇ 14 ਕਿਲੋ ਪੱਕਾ 2.25 ਲੱਖ ਰੁਪਈਆ ਕੀਮਤ ਅੱਗੇ ਆ ਗਈ ਗਾਂ ਨੰਬਰ 2 ਫਿਰ ਉਸੇ ਰੰਗ ਦੀ ਆ ਗਈ ਨਸਲ ਹੋ ਰਹੀ ਨਸਲ ਵੀ ਹੋਈ ਨਸਲ ਵੀ ਹੋਈ ਹੋਈ ਠੀਕ ਹੈ ਸੂਆ ਕੀ ਇਹਦਾ ਹਾਂਜੀ ਸਾਹਿਬ ਇਹ ਵੀ ਫਰੀਜ਼ਨ ਤੇ ਜਰਸੀ ਜੇ ਫਰੀਜ਼ਨ ਜਰਸੀ ਹੈ ਇਹ ਵੀ ਪਹਿ ਲੈਣ ਦੇ ਛਿੱਗੀ ਮੂੰਹ ਚ ਜੀ ਇਹ ਵੀ ਪਹਿ ਲੈਣ ਇਹ ਵੀ ਪਹਿ ਲੈਣ ਉਹ ਜਿਹੜੀ ਉਹ ਵੀ ਪਹਿ ਲੈਣ ਉਹ ਵੀ ਪਹਿ ਲੈਣ ਠੀਕ ਹੈ ਉਹ ਕੀ ਹੈ ਮੂੰਹ ਦੀ ਉਹ ਵੀ ਛਿੱਗੀ ਜੇ ਇਹਦਾ ਜਿਹੜਾ ਜੇ ਨਾ ਇਹਦਾ ਜਿਹੜਾ ਜੀ ਇਸ ਟਾਈਮ 18 ਕਿਲੋ ਬੋਲਾ ਜਿਹੜਾ ਦਿਲ ਭਰਾ ਚ ਹੋਲੇ ਦੋਹਾਂ ਟਾਈਮਾਂ ਦਾ ਸਾਰੀ ਹੈ ਸਾਰੀ ਥੱਲੇ ਇਹ ਸੂਈ ਜੇ ਕੱਲ ਕੱਲ ਇਹਦਾ ਬੱਚਾ ਕੀ ਹੈ ਇਹਦੇ ਮਗਰ ਪਿਓਰ ਆਸਟ੍ਰੇਲੀਅਨ ਦਾ ਬੱਚਾ ਜੀ ਬੱਚਾ ਪਿਓਰ ਦੋਵੇਂ ਬੱਚੇ ਵਾਲੀਆਂ ਡੱਬੇ ਰੰਗ ਦੇ ਦੋਵੇਂ ਹੀ ਬੱਚੇ ਵਾਲੀਆਂ ਨੇ ਤੇ ਮਾਸ਼ਾਅੱਲਾ ਇਹਦਾ ਕੀ ਲੈਣਾ ਹੈ ਆਪਣਾ ਗੁੱਜਰ ਸਾਹਿਬ ਜੋ ਲੈ ਲੈਣਾ ਨਾ ਜੀ 2,55,000 ਲਾਉਣ 2,55,000 2,55,000 ਦਾ ਲਿਆ ਜੀ ਮੁੰਡਿਆ ਗਾਂ ਨੰਬਰ 3 ਜ਼ਿਲ੍ਹਾ ਜੀ ਜੀ ਹਾਂ ਜੀ ਗਾਂ ਨੰਬਰ 3 ਗਾਂ ਨੰਬਰ ਜਿਹੜੀ 2 ਹੈ ਉਹਦਾ ਦੱਸਿਆ ਹੈ ਪੱਕਾ ਮੁੱਲ 2,55,000 ਦੁੱਧ 18 ਕਿਲੋ ਗੋਲਾ ਜਰਸੀ ਤੇ ਫਰੀਜ਼ਨ ਜਰਸੀ ਫਰੀਜ਼ਨ ਦੋਵੇਂ ਦੀ ਕੀ ਨਸਲ ਅੱਛਾ ਪਿਓਰ ਆਸਟ੍ਰੇਲੀਅਨ ਸਹੀ ਠੀਕ ਹੈ ਅੱਗੇ ਆ ਗਈ ਗਾਂ ਨੰਬਰ 3 ਹਾਜੀ ਸਾਹਿਬ ਇਸ ਗਾਂ ਦੇ 3 ਫਾਇਦੇ ਜੀ ਜੀ ਠੀਕ ਹੈ ਕਿਹੜਾ ਕਿਹੜਾ ਉਹ ਪੁੱਛੋ ਨਾ ਜੀ ਠੀਕ ਹੈ ਪਹਿਲੇ ਨੰਬਰ ਤੇ ਇਸ ਗਾਂ ਦਾ ਫਾਇਦਾ ਹੈ ਜੀ ਬਈ ਇਹ ਗਾਂ ਚੋਲਸਤਾਨੀ ਤੇ ਫਰੀਜ਼ਨ ਚੋਲਸਤਾਨੀ ਫਰੀਜ਼ਨ ਇਹਨੇ ਗਰਮੀ ਨਹੀਂ ਕਰਨੀ ਜੀ ਦੁੱਧ ਇਹਦਾ ਹੋਵੇ ਤਾਂ ਇਸ ਟਾਈਮ 17-18 ਸਹੀ ਅਸੀਂ ਦੱਸਾਂਗੇ 16 ਸੂਆ ਸੂਆ ਦੂਜਾ ਵੈਰੀ ਗੁੱਡ ਮਗਰ ਐਸੇ ਰੰਗ ਦੀ ਵੱਛੀ ਮਗਰ ਵੱਛੀ ਠੀਕ ਹੈ ਜੀ ਸਹੀ ਸੂਈ ਨੂੰ ਅੱਜ ਹੋ ਗਏ ਜੇ ਦਿਹਾੜੇ 7-8 ਸਹੀ ਹੈ ਦੁੱਧ ਹੋਵੇ ਤਾਂ 17-18 ਕਿਲੋ ਅਸੀਂ ਦੱਸਾਂਗੇ 16 ਸ਼ਾਬਾਸ਼ ਦੂਜੇ ਨੰਬਰ ਤੇ ਦੂਜਾ ਫਾਇਦਾ ਦੁੱਧ ਚਿੱਟਾ ਜੀ ਤੀਜਾ ਫਾਇਦਾ ਦੁੱਧ ਇੰਜ ਹੋਵੇ ਦਾ ਗਾੜਾ ਮਾਸ਼ਾਅੱਲਾ ਸਮਝ ਰਹੇ ਤਰੇਵੇ ਖੂਬੀਆਂ ਹੋ ਗਈਆਂ ਤਰੇਵੇ ਹੁਣ ਇਹਦੀਆਂ ਖੂਬੀਆਂ ਦੇ ਨਾਲ ਨਾਲ ਹੀ ਦੀ ਸਾਹਿਬ ਗਾਂ ਤੇ ਸਾਡੀ ਇਹ ਜਿੱਕੜ ਗਾਂ ਹੈ ਨਾ ਅਸੀਂ ਤਰੇ ਦੇ ਉੱਤੇ ਵੀ ਮੰਗ ਸਕਨੇ ਆ ਜਾ ਗਾਂ ਅਸੀਂ ਫਾਈਨਲ ਜੇ ਕਿਸੇ ਭਰਾ ਦੇ ਪਸੰਦ ਆ ਗਈ 2,75,000 ਦੀ ਦਿਆਂਗੇ 2,00,000 2,90,000 ਨਹੀਂ ਮੰਗਣਾ 2,75 2,75 4 ਆ ਗਈਆਂ ਫਿਰ ਅੱਗੇ ਲਿਆ ਜੀ ਗਾਂ ਨੰਬਰ ਅੱਗੇ ਲਿਆਓ 4 ਆਖਰੀ ਹੈ ਨਾ ਜਾ ਮਾਸ਼ਾਅੱਲਾ ਇਹ ਕਿੰਨੇ ਕੁ ਦਿਹਾੜੇ ਕੱਢਦੀ ਜੇ ਅਜਾ ਦਿਹਾੜੇ 15 ਲੈ ਜਾਣੇ ਵਾਹ ਵਿਆੜੇ ਨਾ ਵੇੜ ਪਹਿਲਾਂ ਪਹਿਲਾਂ ਨੇ ਪਹਿਲਾਂ ਕੀ ਹੈ ਮੂੰਹ ਦੀ ਅਜ ਸਾਹਿਬ ਇਹ ਮੂੰਹ ਦੀ ਛਿੱਗੀ ਜੇ ਮੂੰਹ ਦੀ ਛਿੱਗੀ ਹੈ ਦਿਹਾੜੇ 15 ਰਹਿੰਦੇ ਜੇ ਦਿਹਾੜੇ 15 ਕਦ ਵੇਖੋ ਵੱਛੀ ਦਾ ਜੀ ਇਹਦੀ ਨਸਲ ਵੀ ਦੱਸਣੀ ਹੈ ਨਾ ਜੀ ਮਾਸ਼ਾਅੱਲਾ ਇਹਦੀ ਨਸਲ ਹੈ ਫਰੀਜ਼ਨ ਡਚ ਫਰੀਜ਼ਨ ਡਚ ਫਰੀਜ਼ਨ ਡਚ ਜਿਹੜੀ ਪੇਵਰ ਡਚ ਉਹ ਦੇ ਸੜੀ ਠੀਕ ਹੋ ਗਿਆ ਜੀ ਠੀਕ ਹੈ ਦਿਹਾੜਿਆਂ ਦੇ 15 ਰਹਿੰਦੇ ਜੇ ਪਹਿਲਾ ਸੂਆ ਜੀ ਮਾਸ਼ਾਅੱਲਾ ਫਰੀਜ਼ਨ ਡਚ ਫਰੀਜ਼ਨ ਡਚ ਠੀਕ ਹੈ ਇਨਸ਼ਾਅੱਲਾ ਅੱਲਾ ਖੈਰ ਰੱਖੀ ਐਡ ਵੇਖੀ ਜੇ ਬੈਠੀ ਜੀ ਮਾਸ਼ਾਅੱਲਾ ਠੀਕ ਹੈ ਇੱਕ ਵਾਰੀ ਨੇੜੇ ਚਲੀਏ ਅਗਲੀ ਵੀਡੀਓ ਉਹਨਾਂ ਨੇ ਤਿਆਰ ਹੋਣਾ ਇੱਥੇ ਨਾਲ ਜਿਹੜੀ ਕੋਈ ਮਿਲ ਸਕਦੀ ਮੈਂ ਕਹਿੰਦਾ ਮਾਸ਼ਾਅੱਲਾ ਕਦ ਵੈੜੀ ਦਾ ਮੇਰੇ ਬਰਾਬਰ ਇਹਦੇ ਅੱਛਾ ਮੂੰਹ ਦੀ ਕੀ ਹੈ ਇਹ ਤੇ ਵੇਖੋ ਨਾ ਮੂੰਹ ਦੀ ਕੀ ਹੈ ਇੱਕ ਰੰਗ ਕਰੀ ਨਹੀਂ ਠੀਕ ਹੈ ਅੱਛਾ ਜਵਾਨ ਚੱਗੀ ਹੈ ਇੱਕ ਵਾਰੀ ਵੱਛੀ ਪੂਰੀ ਤਰ੍ਹਾਂ ਵਹਾਣੀ ਪਿਛਾਓ ਵਾਹ ਮੈਂ ਆਪੂ ਵਹਾਣੀ ਜਿਸ ਤਰ੍ਹਾਂ ਸ਼ੌਂਕ ਨਾਲ ਲਈ ਠੀਕ ਹੈ ਜਾ ਕੀ ਹਿਸਾਬ ਕਿਤਾਬ ਹੈ ਗੁਜਰਾ ਇਹਦਾ ਹਾਂਜੀ ਸਾਹਿਬ ਇਹਦਾ ਹਿਸਾਬ ਕਿਤਾਬ ਇਨਸ਼ਾਅੱਲਾ ਜ਼ਿੰਦਗੀ ਰਹੀ ਜੇ ਵਿਕ ਗਈ ਤੇ ਠੀਕ ਹੈ ਨਾ ਵਿਕੀ ਤਾਂ ਅਗਲੀ ਵੀਡੀਓ 'ਚ ਦੱਸਾਂਗਾ ਸਹੀ ਹੈ ਠੀਕ ਹੈ ਠੀਕ ਮੱਛੀ ਕੱਚੀ ਹੈ ਇਹ ਮੁੱਲ ਲਾਈਏ ਤੇ ਕਿਸੇ ਭਰਾ ਦੀ ਸਮਝ 'ਚ ਨਹੀਂ ਆਉਣਾ ਕਿੰਨੇ ਕੁ ਦਿਹਾੜੇ ਕੱਢਦੀ ਦਿਹਾੜੇ 15 ਲੈ ਜਾਣੇ ਜਾਣ ਦਿਹਾੜੇ 10-15 ਪੱਕੇ ਪੱਕੇ ਮੂੰਹ ਦੀ ਕੀ ਹੈ ਜਵਾਨ ਛਿੱਗੀ 6 ਦਾ ਠੀਕ ਹੈ ਬੰਨ ਜੀ ਬੜਾ ਪੁੱਤਰ ਕੋ ਲਿਆ ਜੀ ਮੁੰਡਿਆ ਮਾਂ ਨੰਬਰ ਇੱਕੋ ਹੀ ਮਾਂ ਦੀ ਫਰਮਾਇਸ਼ੀ ਜਾ ਖੋਲ ਕੋਲ ਲਿਆ ਕਟੀ ਦੇ ਉੱਤੇ ਯਾਰ ਆ ਫਰਮਾਇਸ਼ੀ ਪ੍ਰੋਗਰਾਮ ਹੈ ਮਗਰ ਬੱਚਾ ਕੀ ਸਟੂਡੈਂਟ ਹੈ ਕਿ ਆ ਮਗਰ ਮਗਰ ਆਈ ਸਾਹਿਬ ਜਿਹੜੀ ਕੱਟੀ ਹੈ ਨਾ ਉਹ ਇਹਦੇ ਨਾਲ ਵੀ ਚੰਗੀ ਹੈ ਰੱਤੇ ਰੰਗ ਦੀ ਅੱਛਾ ਹਾਂ ਲਿਆ ਉਹ ਮੁੰਡਿਆ ਕੱਟ ਵੀ ਲਿਆ ਇਹਦਾ ਕੱਟੀ ਲਿਆ ਕੱਟੀ ਅੱਛਾ ਪਹਿਲਾਂ ਝੋਟੀ ਜੀ ਜੀ ਦੋਵੇਂ ਸਿੰਗਲ ਦੇ ਜੇ ਅਸਲ ਜਿਹਨੂੰ ਮੀਣੀ ਆਖਦੇ ਨੇ ਨਾ ਉਹ ਕਲਿੱਪਾਂ ਵਾਲੀ ਮੀਣੀ ਹਾਂ ਇਹ ਉਹ ਠੀਕ ਹੈ ਤੇ ਲਿਆ ਉਹਨਾਂ ਮੁੰਡਾ ਚਲ ਕੱਟੀ ਦੇ ਉੱਤੇ ਜਾਣ ਦੇ ਉੱਤੇ ਲੈ ਜਾ ਅੱਛਾ ਸੂਈ ਨੂੰ ਹੋ ਗਿਆ ਕੋਈ ਮਹੀਨਾ ਡੇਢ ਦੋ ਹਾਂਜੀ ਸਾਹਿਬ ਬਿਲਕੁਲ 2 ਮਹੀਨੇ ਦੀ ਸੂਈ ਜੀ ਅੱਛਾ ਬਣੀ ਦਾ ਨਹੀਂ ਜੇ ਪਤਾ ਹਾਂ ਦੁੱਧ ਹੋਵੇ ਤਾਂ ਝੋਟੀ ਥੱਲੇ 9 ਕਿਲੋ ਦੋਹਾਂ ਟਾਈਮਾਂ ਦਾ ਅਸੀਂ ਦੱਸਾਂਗੇ 7 ਕਿਲੋ ਅਸੀਂ 7 ਦੱਸਾਂਗੇ ਵੈਰੀ ਗੁੱਡ ਵੰਗੇ ਤੋਂ ਬਗੈਰ ਸਾਊ ਜੀ ਪਹਿਲਣ ਹੋ ਕੇ ਮਗਰ ਕੱਟੀ ਜਿਹੜੇ ਭਰਾ ਕੋ ਮੈਂ ਲਈ ਹੈ ਨਾ ਹਾਂ ਉਹਨਾਂ ਲਈ ਜੇ 2.5 ਦੀ ਗੱਲ ਮੈਂ ਕਰਾਂ ਤਾਂ ਤੁਹਾਡੇ ਨਾਲ ਸਿੱਧੀ ਤੇ ਲਈ ਉਹਨਾਂ ਕੱਚੀ ਸੂਈ ਸਹੀ ਹੁਣ ਝੋਟੀ ਸੂਈ ਜੇ 2 ਮਹੀਨਿਆਂ ਦੀ ਠੀਕ ਹੈ ਇੱਕ ਵਾਰੀ ਉਹਦਾ ਮੂੰਹ ਕਰੀ ਹੋਏ ਮਗਰ ਕੱਟੀ ਸੁਣਾ ਸਿੰਘ ਵੀ ਲਾ ਕੇ ਵਹਾਈ ਹਲਦੇ ਕੱਟੀ ਸੁਣਾ
नंबर खोल के वड्डी गां लिया वड्डी गां लिया खोल के मुड़िया माशाल्लाह किथे जानी गां वड्डी वा गुजरा दसिया नाल नाल भाई साहब मैं गां नाल गां वेखण दे भरा तुहानू सलाम भी देने चाचे जी चाचा बोली बोली चौधरी गुलाम अहमद गौस अच्छा वासु सवावा ठीक है चाचा गुलाम गौस जी वासु सवावा ए ओना वेड़ी ले जे ठीक है नाले ओना नु वेड़ी दी गल कुत्ती भी है मन छके नेड़े नहीं लगी वेड़ी तैयार हो सकदा आज ही सूझे लो जी चाचा गुलाम गौस अल्लाह पाक भाई तन्नू खुश रखे साडी तरफों तन्नू भी सलाम ते नाले मुबारकां चोखियां चोखियां माशाल्लाह जी ए किन्ने दा लिया चाचे राणा ने डंगर जी माशाल्लाह मैं होए डंगर दा रेट नहीं दसीदा नहीं फिर भी बस ठीक हो गया ना उन्होंने क्या क्या नहीं दसना नहीं चलो ठीक है बहरहाल चाचा जी मुबारक होवे जी माशाल्लाह एडा वड्डा डंगर है ना ओडी वड्डी मुबारक है जी तुहानू लिया जी मुड़िया अगे लिया जी ए जानी है जी गां नंबर एक जिहड़ी वड्डी भेजदे हो ना पे डच डच ही है ना डच ਇਹ ਜਾਣੀ ਹੈ ਵਾਸੂ ਸਵਾਵਾ ਜ਼ਿਲ੍ਹਾ ਮੰਡੀ ਹੈ ਜ਼ਿਲ੍ਹਾ ਮੰਡੀ ਲਿਆ ਜੀ ਮੁੰਡਿਆ ਗਾਂ ਨੰਬਰ 2 ਵਿੱਕੀ ਜਨਾਬ ਰਾਮ ਨਾਲ ਇਹ ਮਾਲਕ ਇੱਥੇ ਹੀ ਕਿ ਇੱਥੇ ਹੀ ਨੇ ਅੱਛਾ ਗਾਂ ਨੰਬਰ 2 ਜੀ ਆ ਜੀ ਰਾਮ ਮਾਸ਼ਾਅੱਲਾ ਇਹ ਜੇਬ ਤੇ ਨਹੀਂ ਪਈ ਇਹ ਸੂਈ ਹੋਣੇ ਆ ਜੀ ਚਾਚਾ ਸਾਹਿਬ ਬਸ ਦੂਜੇ ਸੂਏ ਸੂਈ ਦੇ ਭਾਈ ਜੀ ਆਏ ਜੀ ਮੇਰੇ ਮੀਰਪੁਰ ਤੋਂ ਉਹ ਅੱਗੇ ਮੁਲਾਕਾਤ ਕੀਤੀ ਇਹ ਗਾਂ ਜਿਹੜੀ 2 ਮਹੀਨੇ ਪਹਿਲਾਂ अस्सलाम वालेकुम जी हाँ जी जनाब की हाल है जी शुक्र अल्हम्दुलिल्लाह की नाम है जनाब दा नुमान नाम नुमान महीना हो गया डेढ़ की मुलाकात हुई है जी बिल्कुल और सुनाओ जी जो डंगर सही निकले तो आई आयो ना जी बिल्कुल नहीं तो नहीं आवना जी बिल्कुल ये गल है जो डंगर सही निकले तो आवना बंदा वैसे कौन आवना यही गल है गुजरा चाहे मैं आवा चाहे तू आवे ना फायदा नहीं रिजक अल्लाह दी ज़ात होर देंदी कई बार मैं गल की असल दा फायदा को नहीं जो देना अल्लाह पाक ने तुहानू नसीब तुहाडा देना ओ नीले छत वाला जनाब देण वाला किसे दा नसीब कोई बंदा ले ही नहीं सकदा ठीक है अच्छा जे असीं मेहनत करके ल्याउने आ ते साडे भरा साडी वीडियो वेख के खुश होंगे खुश होके एक होर गल है जेहड़े भरा भी गां माज नहीं ना लैंदे उहनां दी मेहरबानी ओह वी वेख के मनवार करदे ने वेखदे ने भाई जी वाकई तुहाडे जानवर पसंद आउंदे ने ते वीडियो तां वेखने आ नाले दूजा गुजरा इक होर वी है जेहड़ा कोई भैड़ा वी लिखदा हर वीडियो साडी वेखदा तां ही लिखदा ना फिर वी ओहदा भला है बड़ी मेहरबानी और लियाओ जी अगे गां नंबर लियाओ 2 विक्की ओ तोडे नाल त्रीजी तोडे नाल गल करके ने जी त्रीजी ए दे गई है ना जनाब हरिपुर हो लो जी हरिपुर बहुत मुंह खोल के दोवे इकट्ठियां कर दे हां जी साहब राणा दी गां है जी हरिपुर माशाल्लाह पंजवा चौथा डंगर खड़दे ने पे तोडे को अल्लाह पाक जी उन्हां नु चुंगनी नसीब करे जी दा नाम लो ना जी हुन मेनू याद नहीं ना रिया जी मेरी सुनो बेटे उन्हां दे दा नाम है जल्दी और कोई गल नहीं दूजन ने माशाल्लाह लिया चोलस्तानी लिया जी अगे गां नंबर अगे लिया 4
ਐਡੀ ਦੂਰ ਤੁਸੀਂ ਆਏ ਹੋ, ਐਡੀ ਦੂਰ ਜਾਣੀਆਂ ਨੇ, ਇੱਕ ਸੂਪ ਹੀ ਹੈ, ਦੂਜੀ ਸੂਣ ਵਾਲੀ, ਦੋਵੇਂ ਸੂਪ ਹੀ ਹੈ, ਉਹਦਾ ਦੁੱਧ 20 ਕਿਲੋ ਹੈ ਜੀ, ਪਰਲੀ ਕਾਲੀ ਦਾ ਨਸਲ ਕੀ ਗੁਜਰਾ ਉਹਦੀ, ਨਸਲ ਉਹਦੀ ਜਰਸੀ ਤੇ ਸਾਹੀਵਾਲ ਜੀ, ਅੱਛਾ ਤੇ ਅਰਲੀ ਦੀ ਇਹ ਜਿਹੜੀ ਜੇ ਸਾਹੀਵਾਲ ਤੇ ਫਰੀਜ਼ਨ, ਸਾਹੀਵਾਲ ਤੇ ਫਰੀਜ਼ਨ ਯਾਰ, ਮਿੰਟ ਕੁੰਬਰੀ ਵੀ ਕੋਈ ਬੰਦੇ ਰਾਤੀ ਆ ਕੇ, ਮਿੰਟ ਕੁੰਬਰੀ ਵੀ ਲਿਆਉਨੇ ਆ ਇਨਸ਼ਾਅੱਲਾ, ਜਲਦੀ ਨਜ਼ਰ ਆ, ਹਾਂ ਠੀਕ ਹੈ, ਮੈਂ ਲਓ ਜੀ ਭਰਾ ਤੁਸੀਂ ਸੁਣ ਲਈ ਫਰਮਾਇਸ਼, ਮੈਂ ਕਹਿ ਦਿੱਤਾ ਮਿੰਟ ਕੁੰਬਰੀ ਜੀ, ਹਾਂ ਵੀ ਠੀਕ ਹੈ ਜੀ, ਫਰਮਾਇਸ਼ ਹੋ ਗਈ ਪੂਰੀ, ਹੁਣ ਗੱਲ ਹੋ ਗਈ, ਅਗਲੀ ਵਾਰੀ ਆਵੇ ਜੀ, ਠੀਕ ਹੋ ਗਿਆ, ਆਓ ਜੀ ਭਾਈ ਜਾਨ, ਚੈਨਲ ਤੇ ਆਯੋ ਕੇ ਕੋਈ ਰਾਬਤਾ ਹੈ ਕਿ ਮਦਰਸਾ ਨਾਲ ਪੁਰਾਣਾ, ਇਹਨਾਂ ਨਾਲ ਰਾਬਤਾ ਹੈ ਪੁਰਾਣਾ, ਅੱਗੇ ਵੀ ਖੜਦੇ ਰਹਿੰਦੇ ਹੋ, ਇਹ ਚੈਨਲ ਬਣਾਉਣ ਦੀ ਪਹਿਲਾਂ ਵੀ ਚੈਨਲ ਨਾਲ ਹੀ, ਅੱਛਾ ਚੈਨਲ ਨਾਲ ਹੀ, ਅੱਗੇ ਖੜੇ ਹੋ ਜੇ ਡੰਗਰ ਕੋਈ ਬਾਈ ਨੇ, ਇਹ ਕਿੰਨੇ ਦੀ ਜੋੜੀ ਲਈ ਜੀ, ਇਹ ਬਸ ਠੀਕ ਹੋ ਗਈ ਹੈ ਜਨਾਬ, ਅੱਛਾ ਜੀ ਚਲੋ ਕੋਈ ਗੱਲ ਨਹੀਂ, ਪੜਦੇ ਜੀ ਰੱਖੋ, ਕੋਈ ਗੱਲ ਨਹੀਂ, ਕੋਈ ਮਸਲਾ ਨਹੀਂ, ਬਸ ਇਹਨੇ ਡੰਗਰ ਵਾਹਣ ਵਾਲਾ ਨਾਲ ਲੈ ਕੇ, ਹਾਂ ਬਹੁਤ ਖੁਸ਼ ਹੋਇਆ, ਹਾਂ ਹੋਰ ਕੋ ਨਹੀਂ ਕੋਈ, ਅੱਛਾ ਯਾਰ ਟੋਟਾ ਹੋਇਆ ਨਾ, ਜੀ ਜੀ ਚਲੋ ਜੀ ਆਓ, ਆ ਗਿਆ ਤਾਂ ਠੀਕ, ਆਓ ਜੀ ਇਧਰ ਆਓ, ਆ ਜਾਓ ਜੀ, ਆ ਜਾਓ, ਉਹ ਕੋ ਨਹੀਂ ਕੋਈ ਡੰਗਰ ਵਾਹਣ ਵਾਲਾ, ਆ ਜਾਓ ਅੱਗੇ, ਆ ਜਾਓ ਨਮਾਨ ਇੱਥੇ, ਉਹਨਾਂ ਨੂੰ ਚਾਰ ਗਿਆ ਜੀ, ਲਓ ਜੀ ਅੱਲਾ ਪਾਕ ਸਾਰਿਆਂ ਭਰਾਵਾਂ ਨੂੰ ਖੁਸ਼ ਰੱਖੇ ਤੇ ਸਿਹਤ ਦੇ ਜੇ, ਤੰਦਰੁਸਤੀ ਦੇ ਜੇ, ਅੱਜ ਵੀਡੀਓ ਜੁਮੇਰਾਤ ਦੀ, ਤੇ ਜੁਮੇਰਾਤ ਦੀ ਵੀਡੀਓ ਹੈ ਉਹ ਤੁਸੀਂ ਵੇਖਦੇ ਵੀ ਹੋ ਸ਼ੌਕ ਨਾਲ, ਵੇਖਦੇ ਸਾਰੀਆਂ ਵੀ ਵੀਡੀਓ ਵੇਖਦੇ ਹੋ, ਆਪਣੇ ਆਪਣੇ ਜਿਹਦੇ ਜਿਹਦਾ ਟਾਈਮ ਹੈ ਉਹਦੀਆਂ ਵੀਡੀਓ ਵੇਖਦੇ ਹੋ, ਇਹਦੀ ਵੀਡੀਓ ਦਾ ਮੈਂ ਦੱਸਿਆ ਦੀ ਜਿਹੜੀ ਜੁਮੇਰਾਤ ਦੀ, ਉਹ ਨੁਮਾਨ ਨੇ ਵੀ ਦੱਸ ਰਿਹਾ ਕਿ ਹੁੰਦੀ ਹੈ ਸ਼ੌਕ ਦੀ, ਔਰ ਸ਼ੌਕ ਗੁਜਰ ਕਰਾਉਂਦਾ ਪਿਆ, ਅਸੀਂ ਵੀ ਕਹਿੰਦੇ ਨੇ ਆਏ ਹਾਂ ਅੱਗੇ ਦੂਸਰੀ ਗਾਂ ਖਰੀਦਣੇ ਹਾਂ ਪਏ, ਬਾਕੀ ਸਾਰਿਆਂ ਭਰਾਵਾਂ ਦੀ ਮਿਹਰਬਾਨੀ, ਹੁਣ 1.25 ਲੱਖ ਬੰਦਾ ਵੇਖਣ ਵਾਲਾ ਤੇ ਗਾਵਾਂ ਦੇ 7-8 ਹੁੰਦੀਆਂ ਨੇ ਗੁਜਰਾਂ ਲੈਣੀਆਂ, ਤੇ 7-8 ਨੇ ਜਿਨ੍ਹਾਂ ਦੇ ਨਸੀਬਾਂ, ਬਿਲਕੁਲ ਬਿਲਕੁਲ, ਲੇਕਿਨ ਉਹਨਾਂ ਭਰਾਵਾਂ ਨੂੰ ਵੀ ਸਲਾਮ ਹੈ ਜਿਹੜਾ ਜਨਾਬ ਬਗੈਰ ਸ਼ੌਕ ਦੀ ਕੋਈ ਵੇਖਦੇ ਨੇ, ਕੋਈ ਨਾ ਸੁਣ ਕੇ ਵੇਖਦੇ ਨੇ, ਕੋਈ ਸਿਰਫ ਡੰਗਰਾਂ ਦਾ ਸ਼ੌਕ ਹੈ, ਖਰੀਦਦਾਰੀ ਨਹੀਂ ਕਰ ਸਕਦੇ, ਸਾਰਿਆਂ ਭਰਾਵਾਂ ਨੂੰ ਸਲਾਮ ਹੈ ਗੁਜਰਾਂ, ਐਂ ਜੀ ਹੱਥ ਚੁੱਕ ਕੇ ਸਲਾਮ ਕਰ ਰਹੇ ਹਾਂ, ਅੱਲਾ ਪਾਕ ਇਹਨਾਂ ਨੂੰ ਖੁਸ਼ ਰੱਖੇ, ਇੱਕ ਹੋਰ ਵੀ ਗੱਲ ਜੀ, ਉਹਨਾਂ ਭਰਾਵਾਂ ਦੀਆਂ ਦੁਆਵਾਂ ਨਾਲ ਹੀ ਅਸੀਂ ਇੱਥੇ ਹਾਂ, ਮਾਸ਼ਾਅੱਲਾ ਠੀਕ ਹੈ, ਜੇ ਉਹਨਾਂ ਭਰਾਵਾਂ ਸਾਡੇ ਨਾਲ ਦਾਵਣ ਨਹੀਂ ਕਰਨਾ ਜਾਂ ਅਸੀਂ ਉਹਨਾਂ ਨਾਲ ਨਹੀਂ ਨਾ ਕਰਨਾ, ਉਦੋਂ ਕੰਮ ਸਾਡਾ ਦੋਵਾਂ ਭਰਾਵਾਂ ਦਾ ਨਹੀਂ ਚੱਲਦਾ, ਇਹ ਗੱਲ ਹੈ ਨਾ, ਗੱਲ ਕੰਮ ਹੁੰਦਾ ਹੀ ਤਾੜੀ ਵੱਜਦੀ ਦੋਵਾਂ ਹੱਥਾਂ ਨਾਲ ਭਰਾ, ਅੱਲਾ ਪਾਕ ਉਹਨਾਂ ਨੂੰ ਖੁਸ਼ ਰੱਖਿਆ ਸੀ ਤੇ ਉਹਨਾਂ ਦੀ ਮਿਹਰਬਾਨੀ, ਜਿੱਥੇ ਜਿੱਥੇ ਵੀ ਭਰਾ ਆਇਆ ਨਾ ਜੀ, ਜਿਹਨਾਂ ਸਲਾਮ ਵਾਸਤੇ ਕਿਹਾ, ਜਿਹਨਾਂ ਨੇ ਸਿਰਫ ਕਿਹਾ ਕਿ ਹਾਈ ਸਾਹਿਬ ਸਿਰਫ ਜਿਹੜਾ ਨਾ ਵੀਡੀਓ ਵੇਖਣੇ ਆ, ਪੈਗਾਮ ਦੇਣਾ ਕਿ ਵੇਖਣੇ ਆ, ਸਾਰਿਆਂ ਭਰਾਵਾਂ ਦੀ ਮਿਹਰਬਾਨੀ ਹੈ, ਔਰ ਸਾਰਿਆਂ ਭਰਾਵਾਂ ਦੀ ਮਿਹਰਬਾਨੀ ਇਸੇ ਗੱਲ ਵਿੱਚ ਹੀ ਹੈ ਕਿ ਮੇਰਾ ਇਕੱਲੇ ਦਾ ਨਹੀਂ, ਟੋਡਾ ਇਕੱਲਿਆਂ ਇਕੱਲਿਆਂ ਦਾ ਨਹੀਂ, ਸਾਰਿਆਂ ਦਾ ਹੈ, ਜਿਹਦੇ ਨਾਲ ਵੀ ਪਾਕਿਸਤਾਨ ਲੱਗਦਾ ਉਹਨਾਂ ਦਾ ਸਾਰਿਆਂ ਦਾ ਪਾਕਿਸਤਾਨ ਹੈ, ਅੱਲਾ ਪਾਕ ਅੱਗੇ ਪਾਕਿਸਤਾਨ ਦੀ ਸਲਾਮਤੀ ਔਰ ਪਾਕ ਆਰਮੀ ਦੀ ਸਲਾਮਤੀ, ਇਸ ਵਾਸਤੇ ਜ਼ਰੂਰ ਲੰਮੀ ਦੁਆ ਅੱਲਾ ਕੋਲੋਂ ਹਰ ਵਕਤ ਮੰਗਿਆ ਕਰੋ, ਅੱਲਾ ਕੋਲੋਂ ਮੰਗਿਆ ਚੱਕਿਆ ਹੀ ਨਾ ਕਰੋ, ਚੱਕਣ ਵਾਲਾ ਕੰਮ ਹੋਰ ਹੁੰਦਾ, ਅੱਲਾ ਕੋਲੋਂ ਮੰਗਿਆ ਕਦੇ ਵੀ ਬੰਦਾ ਚੱਕਦਾ ਨਹੀਂ, ਤੇ ਜਿਹੜਾ ਅੱਲਾ ਕੋਲ ਮੰਗਦਿਆਂ ਚੱਕਦਾ ਉਹ ਫਿਰ ਰਹਿੰਦਾ ਵੀ ਪਿੱਛੇ ਹੀ ਹੈ, ਅੱਲਾ ਪਾਕ ਸਾਰਿਆਂ ਭਰਾਵਾਂ ਨੂੰ ਖੁਸ਼ ਰੱਖੇ, ਸਿਹਤ ਦੇ ਜੇ, ਤੰਦਰੁਸਤੀ ਦੇ ਜੇ, ਜਿਹੜੇ ਭਰਾ ਕਰੋਨਾ ਜਾਂ ਸੇ ਵਾਇਰਸ ਵਿੱਚ ਮੁਬਤਲਾ ਨੇ, ਅੱਲਾ ਪਾਕ ਉਹਨਾਂ ਨੂੰ ਸਿਹਤ ਦੇ, ਤੇ ਜਿਹੜੇ ਬੱਚੇ ਨੇ ਅੱਲਾ ਪਾਕ ਉਹਨਾਂ ਨੂੰ ਮਹਿਫੂਜ਼ ਰੱਖੇ, ਹੋਰ ਕਈ ਬਿਮਾਰੀਆਂ ਨੇ, ਤਕਲੀਫਾਂ ਨੇ, ਕਈ ਮੇਰੀਆਂ ਭੈਣਾਂ ਨੇ ਬੇ ਔਲਾਦ ਨੇ, ਅੱਲਾ ਪਾਕ ਉਹਨਾਂ ਨੂੰ ਔਲਾਦ ਦੇ, ਜਿਹੜੇ ਭਰਾ ਬਿਮਾਰ ਨੇ ਉਹਨਾਂ ਨੂੰ ਸ਼ਿਫਾ ਦੇ, ਇਹੀ ਦੁਆਵਾਂ ਨੇ, ਅੱਲਾ ਪਾਕ ਸਾਰਿਆਂ ਦੀਆਂ ਦੁਆਵਾਂ ਜ਼ਰੂਰ ਕਰਿਆ ਕਰੋ, ਅੱਲਾ ਤਾਲਾ ਕਬੂਲ ਕਰੇ, ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਨੀ ਹੈ, ਅੱਲਾ ਸੋਹਣੇ ਦੇ ਵਾਲੇ ਰੱਬ ਰੱਖਾ ਜੀ, ਪਾਕਿਸਤਾਨ।